ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੀ ਓਨਲੀ ਐਗਰੀਕਲਚਰ ਤੇ ਮੈਂ ਹਾਂ ਤੁਹਾਡਾ ਦੋਸਤ ਬਲਰਾਜ ਸਿੰਘ ਸਿੱਧੂ ਤੇ ਲੈ ਕੇ ਹਾਜ਼ਰ ਹਾਂ ਜੀ ਅੱਜ ਦੀਆਂ ਮੰਡੀਆਂ ਦੇ ਭਾਅ। ਜੇਕਰ ਨਰਮੇ ਦੀ ਗੱਲ ਕਰੀਏ ਤਾਂ ਨਰਮਾ ਅਨੂਪਗੜ੍ਹ ਵਿੱਚ ਵਿਕਿਆ 8500 ਰੁਪਏ ਪ੍ਰਤੀ ਕੁਇੰਟਲ ਤੇ ਕਾਲਾਂ ਵਾਲੀ ਹਰਿਆਣਾ ਦੀ ਮੰਡੀ ਵਿੱਚ ਵਿਕਿਆ ਜੀ 8200 ਤੋਂ ਲੈ ਕੇ 8625 ਰੁਪਏ ਤੱਕ। ਤੇ ਇਸੇ ਤਰ੍ਹਾਂ ਹੀ ਅਬੋਹਰ ਦੀ ਮੰਡੀ ਵਿੱਚ ਨਰਮੇ ਦਾ ਭਾਅ ਰਿਹਾ ਜੀ 8500 ਤੋਂ ਲੈ ਕੇ 8625 ਰੁਪਏ ਤੇ ਗੰਗਾਨਗਰ ਵਿੱਚ ਨਰਮਾ ਵਿਕਿਆ 8501 ਤੋਂ ਲੈ ਕੇ 8661 ਰੁਪਏ ਤੱਕ। ਤੇ ਗੰਗਾਨਗਰ ਦੀ ਮੰਡੀ ਵਿੱਚ ਕਣਕ ਦਾ ਭਾਅ ਰਿਹਾ ਜੀ 2014 ਤੋਂ ਲੈ ਕੇ 2020 ਰੁਪਏ ਪ੍ਰਤੀ ਕੁਇੰਟਲ ਤੇ ਗਵਾਰੇ ਦਾ ਭਾਅ ਰਿਹਾ ਜੀ 6200 ਰੁਪਏ ਤੋਂ ਲੈ ਕੇ 6551 ਰੁਪਏ ਤੱਕ। ਤੇ ਇਸੇ ਤਰ੍ਹਾਂ ਹੀ ਛੋਲੇ ਵਿਕੇ ਨੇ 4701 ਰੁਪਏ ਤੋਂ ਲੈ ਕੇ 4859 ਰੁਪਏ ਪ੍ਰਤੀ ਕੁਇੰਟਲ ਤੱਕ। ਤੇ ਸਰ੍ਹੋਂ ਦਾ ਭਾਅ ਰਿਹਾ ਜੀ 6950 ਤੋਂ ਲੈ ਕੇ 7294 ਰੁਪਏ ਪ੍ਰਤੀ ਕੁਇੰਟਲ। ਤੇ ਇਸੇ ਤਰ੍ਹਾਂ ਹੀ ਮੂੰਗੀ ਦਾ ਭਾਅ ਰਿਹਾ 5325 ਰੁਪਏ ਤੋਂ ਲੈ ਕੇ 6410 ਰੁਪਏ ਤੱਕ। ਤੇ ਕਿੰਨੂ ਅਬੋਹਰ ਦੀ ਮੰਡੀ ਵਿੱਚ 10 ਰੁਪਏ ਤੋਂ ਲੈ ਕੇ 14 ਰੁਪਏ ਪ੍ਰਤੀ ਕਿਲੋ ਰਹੇ ਨੇ ਤੇ ਮਾਲਟਾ ਅਬੋਹਰ ਦੀ ਮੰਡੀ ਵਿੱਚ 20 ਰੁਪਏ ਤੋਂ ਲੈ ਕੇ 24 ਰੁਪਏ ਪ੍ਰਤੀ ਕਿਲੋ ਵਿਕਿਆ। ਅਤੇ ਇਸੇ ਤਰ੍ਹਾਂ ਦਿੱਲੀ ਦੀ ਆਜ਼ਾਦਪੁਰ ਮੰਡੀ ਵਿੱਚ ਕਿੰਨੂ ਦਾ ਭਾਅ ਰਿਹਾ ਜੀ 14 ਰੁਪਏ ਤੋਂ ਲੈ ਕੇ 22 ਰੁਪਏ ਕਿਲੋ ਪ੍ਰਤੀ ਕਿਲੋ ਅਤੇ ਮਾਲਟਾ ਵਿਕਿਆ ਜੀ 30 ਰੁਪਏ ਤੋਂ ਲੈ ਕੇ 42 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ। ਅਤੇ ਦੇਸੀ ਕਪਾਹ ਬੋਰ ਦੀ ਮੰਡੀ ਵਿੱਚ ਵਿਕੀ ਹੈ ਜੀ 7750 ਰੁਪਏ ਤੋਂ ਲੈ ਕੇ 7815 ਰੁਪਏ ਪ੍ਰਤੀ ਕੁਇੰਟਲ। ਅਤੇ ਜੇਕਰ ਬਾਸਮਤੀ ਦੀ ਗੱਲ ਕਰੀਏ ਤਾਂ ਟੋਹਾਣਾ ਦੀ ਮੰਡੀ ਵਿੱਚ 1401 ਦਾ ਭਾਅ ਰਿਹਾ 3130, ਅਤੇ ਇਸੇ ਤਰ੍ਹਾਂ ਹੀ 1121 ਦਾ ਭਾਅ ਰਿਹਾ ਜੀ 3600 ਰੁਪਏ ਪ੍ਰਤੀ ਕੁਇੰਟਲ। ਅਤੇ ਟੋਹਾਣਾ ਦੀ ਮੰਡੀ ਵਿੱਚ 1509 ਦਾ ਭਾਅ ਰਿਹਾ ਬਾਸਮਤੀ ਦਾ 3150 ਰੁਪਏ। ਅਤੇ ਸਰਸਾ ਦੀ ਮੰਡੀ ਵਿੱਚ PB1 ਦਾ ਭਾਅ ਰਿਹਾ 2911 ਰੁਪਏ, ਅਤੇ ਸਰਸਾ ਵਿੱਚ ਹੀ ਬਾਸਮਤੀ 1401 ਵਿਕੀ ਹੈ ਜੀ 3101 ਰੁਪਏ। ਅਤੇ ਰਤੀਆ ਦੀ ਮੰਡੀ ਵਿੱਚ ਜੇਕਰ ਗੱਲ ਕਰੀਏ ਤਾਂ 1401 ਦਾ ਭਾਅ ਰਿਹਾ 3115 ਰੁਪਏ, ਅਤੇ ਫਾਜ਼ਿਲਕਾ ਦੀ ਮੰਡੀ ਵਿੱਚ 1121 ਦਾ ਭਾਅ ਰਿਹਾ ਜੀ 3600 ਰੁਪਏ 3615 ਰੁਪਏ ਪ੍ਰਤੀ ਕੁਇੰਟਲ। ਅਤੇ ਜੇਕਰ ਅਬੋਹਰ ਦੀ ਮੰਡੀ ਵਿੱਚ ਗੱਲ ਕਰੀਏ ਸਰ੍ਹੋਂ ਦੀ, ਤਾਂ ਸਰ੍ਹੋਂ ਦਾ ਭਾਅ ਰਿਹਾ ਜੀ 6801 ਰੁਪਏ ਤੋਂ ਲੈ ਕੇ 7200 ਰੁਪਏ ਪ੍ਰਤੀ ਕੁਇੰਟਲ। ਅਤੇ ਗਵਾਰਾ ਵਿਕਿਆ ਜੀ 6200 ਰੁਪਏ ਤੋਂ ਲੈ ਕੇ 6700 ਰੁਪਏ ਪ੍ਰਤੀ ਕੁਇੰਟਲ। ਅਤੇ ਮੂੰਗੀ ਦਾ ਭਾਅ ਰਿਹਾ 4305 ਤੋਂ ਰੁਪਏ ਪ੍ਰਤੀ ਕੁਇੰਟਲ, ਅਤੇ ਕਣਕ ਵੀ ਕੀ ਹੈ ਜੀ 1900 ਰੁਪਏ ਪ੍ਰਤੀ ਕੁਇੰਟਲ। ਤਾਂ ਇਹ ਸਨ ਜੀ ਅੱਜ ਦੀਆਂ ਮੰਡੀਆਂ ਦੇ ਭਾਅ। ਅਤੇ ਜਾਣ ਤੋਂ ਪਹਿਲਾਂ ਤੁਹਾਨੂੰ ਇੱਕ ਅਪੀਲ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਅਤੇ ਆਲ ਨੋਟੀਫਿਕੇਸ਼ਨ ਦਾ ਬਟਨ ਦਬਾ ਲਓ ਤਾਂ ਜੋ ਤੁਹਾਨੂੰ ਸਾਡੀਆਂ ਵੀਡੀਓ ਦੇ ਨੋਟੀਫਿਕੇਸ਼ਨ ਸਮੇਂ-ਸਮੇਂ ਤੇ ਮਿਲਦੇ ਰਹਿਣ, ਕਿਉਂਕਿ ਅਸੀਂ ਇਸ ਚੈਨਲ ਤੇ ਕਿਸਾਨਾਂ ਅਤੇ ਖੇਤੀਬਾੜੀ ਦੇ ਨਾਲ ਸੰਬੰਧਿਤ ਜਾਣਕਾਰੀ ਲੈ ਕੇ ਆਉਂਦੇ ਰਹਿੰਦੇ ਹਾਂ। ਧੰਨਵਾਦ।